हाँ जी दोस्तों, सत श्री अकाल जी, गुड मॉर्निंग जी, किवें हो सारे? ठीक हो जी? तां उम्मीद करदे आं कि सारे ठीक ही होवोंगे। ते इधर मिलो गगन जी नूं। हैलो, हाँ झाड़ू चक के देखो जी, भूत नूं मेरे नहीं मारना, पैसे बार च मारना। गगन जी झाड़ू झूड़ू मार रहे ने, गेट साफ कर रहे ने घर दा। जो सामने दा गेट सीगा दरवाजे दे मूहरे, देखो जी पत्ते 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 बहुत आए पए सीगे। ते गगन जी पत्ते पत्ते सैट कर रहे ने, साफ कर रहे ने। ते फिर बई उधरों मैनूं मज ही आए, कल ही आए घरे, है ना, रात ही आए हैं। ते उधरों मतलब जिथे मैं पहला लग्या हुआ काम, ते एक बार ना मैं लग्या हुंदा सी उत्थों, गांव मेरा कनेक्ट हुआ सी किसी ना पड़ाकिया में, पड़ाकिया के काम ते हुंदा सी, मैं इत्थे गड्डी चलाउंदा हुंदा सीगा। तो उतों पटाकों वाले बई जड़े वो मैनू फोन करी जाते, क्योंकि मैं थोड़ी पटाकों की नॉलेज जी हैगी, रेट वगैरह की भी, तो अपना भी वरायटी वगैरह की भी, तो थोड़ी जी नॉलेज हैगी है। तो वह करके वह मैनू यार सदी जाते, कहता बई तू आ, कहते हम देखता अज चलदा गा, तो फिर जाने तो लिया बुगू एक मिनट, गलत कर लेंगे मेरी प्यारी ऑडियंस नाल। तो फिर जी आप देखदा मैं अज शायद कम ते जावां, ते हुण इत्थों सुबह सुबह का जो भी ब्लॉग बन गया है ना, उदू बाद मैं तुहानूं कम ते जाके ते शाम उत्थे कम ते दिखाऊंगा तुहानूं, मैं कित्थे की किस जो भी कम ते जा उड़िया जो भी इत्थे, है ना, तुहानूं भी दिखाऊंगा भी अज किहड़े कम ते गया, ते तुसीं देख लो फिर किद्दां सिस्टम होऊगा, फिर की होऊगा, है ना। ते बाकी पटाके पटूके लैणे होए तां उत्थे अपने कोल आ जाओ तुसीं, ठीक है जी। ते आपां तुहानूं डिस्काउंट भी करा रहे, कोई चक्कर नहीं, ठीक है जी। तो ठीक है गाइज, तो हूँ मैं जी, तो ठीक है जी दोस्तों, तो हूँ मैं चलिया जी अपना दुध लैन, क्योंकि रात लेट आए थे। तो मम्मी क्या करो, मतलब मम्मी और ने बना ली चाह चू तो सारा कुछ। हाँ जी गाइज, तो हाँ जी हूँ मैं चलिया जी दुध लैन, तो अपना रात लेट आए थे, दुध लिया भुल गए थे, हूँ तो चाह तो मम्मी और उधरों पी ली सी। तो बाकी हूँ मैं चलिया दुध लैन, क्योंकि देने भी जरूरी है, फिर मैं तो कम से चला जाऊँगा, तो उन्होंने घर भी जरूरी है दुध होना, तो फिर मैं दुध लैके तो फिर थोड़े न गलबात करते थे, फिर नहा के हमने रेडी, तो फिर चलते अच्छ कम से थोड़ा दिखाने बठिंडा, ठीक है जी। बने रहो मेरे ब्लॉग न, मैं तो अपना शिंदा दीवाल। हाँ जी गाइस, तो ब्रेकफास्ट कर लिया जी, तो हूँ मैं चलिया अच्छ कम से, कल ही आए थे तो अज आप कम से चल पे जी, तो ठीक है जी। तो ओके गाइज, बाय बाय जी, तो ठीक है बुगू, बाय ओए, ठीक है मैं जा रहा कम से, ठीक है जी, ओके बाय बाय। तो हाँ जी मैं चलना जी, तो उ दिखाऊंगा, तो पटाके लेने हो बठिंडे आ जाओ अपने को, आप आवेंगे गोल डगी को, जिहड़े पटाके अड्डे लगते हैं, ठीक है जी, उत्थे ओके जी। तो मिलते थोनों अगे चल के जी, अज मैं ड्राइव नहीं कर रहा, आप ड्राइवर रख लिया जी, ठीक है, हौली चल भड़का बड़ा, आप हूँ टावर दिहाड़ी जाया करा जी, आप ड्राइवर रख लिया, हम आप सानू शौक तरह दिहाड़ी जाया करा, गल आ कोई साड़ी भी इज्जत है, कोई लंडू थोड़ी तुरे फिरते हैं, टावर ना दिहाड़ी जाया करा, ड्राइवर रख लिया ना। ओके जी, तुम मिलते हैं फिर बठिंडे चल के, बठिंडे दौनक दर्शन कराने। हाँ जी दोस्तों, तो असं बठिंडे पहुँच चुके हैं जी, देखो रौनक मेला बठिंडा तो दिखा रहे हैं जी, देखो जी देखो किवें टेंपू पड़ पड़ करते हैं, पहला तो कहते लुधियाना लुधियाना के भइया ने पुल आटो के भइया ने दब लिया लुधियाना जी, हूँ तो आटो बठिंडे च भी बहुत हो गया जी, तो बिना तेल तो चलने वाले भी बहुत हो गया, आ जाता देख ला बिना तेल तो चलता, एक हो जाता वह भी बिना तेल तो चलता, जिन्हें आटो है बिना तेल वाले, देखो जी इधर रौनक बठिंडे दियाँ तुहानू दिखाने, देख देखो जी रौनक, अपनी आ गई गोल डिग्गी जी, गोल डिग्गी आ गई है जी,
दस इधर रहेगी मोबाइल मार्केट, जो किसी ने भी मोबाइल की किसी भी तरह की रिपेयर करवानी हो गली सामने आ टैंकी के पिछे मार्केट बनी हुई है, सेलां ला के चुके हैं बहुत ही सस्ते दामा च, सस्ते तो सस्ता रेट है इतने भाई, इतो सस्ता माल थोनू कि नहीं मिल सकता, 100 रुपया 150 300 250 उधर कोई बुला रहा सी, हाँ जी हाँ जी, तो हम आप चलते तीन कौनी फिर तुम दिखावे जी अपना काम कर रहा भाई, जिते आप ध्याड़ी चले हैं सामने दिल्ली हार्ट हॉस्पिटल है जिथो असी अपने ठेकेदार साहब की दवाई लेके चले गए सी, हुण इत्थे ठेकेदार साहब का ट्रीटमेंट चलना जी थोड़े दिनों बाद, दिवाली तो बाद इतने आया करांगे इतों ट्रीटमेंट करवाना जी, तो तुम रब अगे दुआ करो कि उन्होंने टेस्ट वगैरह सही होना, तो माला थोड़ा बहुत प्रॉब्लम हो माड़ी मोटी जल्दी ठीक हो जाए है ना जी। तो आप जी पहुँच चुके हैं तीन कौनी, सामने तीन कौनी है, तो फिर आप मिलते हैं अगे चल के तीन कौनी आ गई है जी, हाँ नाम तो गेट है जी पिंड का, ठीक है जी, हाँ वो बतना आऊँगा कंधड़ा चलान ना कटावी रोक ही लै भरावा पुलिस बहुत खड़ी है, हाँ जी इतने रुकते 10 मिनट, ठीक है जी, उपला तोरला बतना हो गया अंदर उसे चुप करके खड़ा सुन वट्टा बनया, देखो जी हूँ थोड़ा इधर तीन कौनी का रौनक भी दिखाने गर्मा गर्म जलेबी, देखो जी स्टाल लग चुकी ने रौनक मेला सड्डे सेल भी लग चुकी है, बस इतो आज जे कि सस्ते तो सस्ते रेट कपड़े लेने हो, शॉपिंग चल रही है, फायर ब्रिगेड की गड्डी भी खड़ी है पड़ाकों को, इधर मुड़ना पा हौली करना हौली करना इधर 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 मुड़ना पा एक मिनट रोक ही नहीं, तो हाँ जी इतने लगे पड़ाकों के अड्डे जी, तो चल चल खिंच दे खिंच दे खिंच दे खट जा हूँ बस आ गई बई, चल खिंच दे खिंच दे खिंच दे ध्यान ना ध्यान ना जमे ना खिंच नहीं कितने, फायर ब्रिगेड की गड्डी भी खड़ी है जी, आए हाय हाँ चलो ठीक है जी, आप पहुँच के दिखाने हम अगे चल के, और देखी बई देखो जी संडे से लग चुकी है, इतने जो भालते अपना सुमित भाई के अड्डे कि लग्या होना पटाक दुकाना देखो जी लग चुकी इतने और संडे सेल उत्ते आज सोनी नी तेन शॉपिंग करा दू सारी, तो हाँ जी किदा जी तो पसीना पसीनी हो गए जी, तो देखो जी आप ਹੁਣ ਸਾਰ ਕੰਮ 'ਤੇ ਲੱਗ ਗਏ ਸੀਗੇ, ਠੀਕ ਹੈ, ਅਤੇ ਉਹਦਾ ਕਰਕੇ ਹੁਣ ਥੋੜ੍ਹਾ ਜਿਹਾ ਫ੍ਰੀ ਹੋਇਆ, ਸੈਟਿੰਗ ਸੁਟਿੰਗ ਸਾਰੀ ਕਰਕੇ ਡੈਕੋਰੇਸ਼ਨ ਸਾਰੀ ਕਰਕੇ, ਠੀਕ ਹੈ, ਸਮਾਨ ਸਮੂਨ ਸਾਰਾ ਇੱਧਰ ਉੱਧਰ ਜਾ ਦਾ ਪੜਾਕੇ, ਠੀਕ ਹੈ, ਅਤੇ ਜੇ ਤੁਸੀਂ ਵੀਰੇ ਆਉਣਾ ਹੋਵੇ ਤਾਂ ਤਿੰਨ ਕੌਣੀ 'ਤੇ ਇੱਧਰ ਜਿੱਥੇ ਸੰਡੇ ਸੇਲ ਲੱਗਦੀ ਹੈ ਨਾ ਆਪਣੇ ਇੱਟਾਂ ਵਾਲੀ ਮੰਡੀ ਵੀ ਆ, ਉੱਥੇ ਇੱਟਾਂ ਵੀ ਹੁੰਦੀਆਂ, ਇੱਥੇ ਸੰਡੇ ਸੇਲ ਲੱਗਦੀਆਂ ਐਤਵਾਰ ਨੂੰ, ਠੀਕ ਹੈ ਜੀ, ਅਤੇ ਤੁਸੀਂ ਇੱਥੇ ਆ ਸਕਦੇ ਹੋ, ਠੀਕ ਹੈ ਜੀ, ਤਾਂ ਤੁਹਾਨੂੰ ਆਪਾਂ ਨੂੰ ਮਿਲਣਾ ਹੋਵੇ ਤਾਂ ਵੀ ਆ ਸਕਦੇ ਹੋ, ਪਟਾਕੇ ਲੈਣੇ ਹੋਣ ਤਾਂ ਵੀ ਤੁਸੀਂ ਇੱਥੇ ਆ ਸਕਦੇ ਹੋ, ਠੀਕ ਹੈ ਜੀ, ਤਾਂ ਆਪਣੇ ਬਲੌਗ ਨਾਲ ਬਣੇ ਰਹੋ, ਤੁਹਾਨੂੰ ਆਪਾਂ ਇਕੱਲੀ ਇਕੱਲੀ ਆਈਟਮ ਵੀ ਦਿਖਾਵਾਂਗੇ, ਠੀਕ ਹੈ ਜੀ, ਪਟਾਕਿਆਂ ਦੀ, ਤਾਂ ਠੀਕ ਹੈ ਜੀ।
ਤੁਹਾਨੂੰ ਦਿਖਾਉਂਦੇ ਹਾਂ ਜੀ ਇੱਧਰ ਦੇਖੋ ਰੌਣਕ ਮੇਲਾ ਲੱਗਿਆ ਹੋਇਆ ਇੱਥੇ ਸਾਹਮਣੇ ਆ ਆਲਟੋ ਗੱਡੀ ਖੜ੍ਹੀ ਇੱਥੇ ਆਪਣੀ ਦੁਕਾਨ ਜਿੱਥੇ ਮੈਂ ਦਿਹਾੜੀ 'ਚ ਹਾਂ ਠੀਕ ਹੈ ਜੀ ਤਾਂ ਦੇਖੋ ਜੀ ਪਟਾਕੇ ਬਹੁਤ ਪ੍ਰਕਾਰ ਦੇ ਆ ਤਰ੍ਹਾਂ ਤਰ੍ਹਾਂ ਦੇ ਪਟਾਕੇ ਤੁਹਾਨੂੰ ਮਿਲਣਗੇ ਜੀ ਇੱਥੋਂ ਅਤੇ ਤੁਸੀਂ ਆਓ ਮੈਂ ਵੀ ਇੱਥੇ ਹਾਂ ਅਤੇ ਜੇ ਕਿਸੇ ਨੇ ਆਪਾਂ ਨੂੰ ਮਿਲਣਾ ਹੋਵੇ ਉਹ ਵੀ ਆ ਸਕਦਾ ਕਿਸੇ ਨੇ ਪਟਾਕੇ ਲੈਣੇ ਹੋਣ ਉਹ ਵੀ ਆ ਸਕਦਾ ਠੀਕ ਹੈ ਜੀ ਸ਼ੋਟ ਸ਼ੂਟ ਸਾਰੀ ਆਈਟਮ ਤੁਹਾਨੂੰ ਮਿਲੂਗੀ ਪੋਪ ਪੋਪ ਵਗੈਰਾ ਸਭ ਕੁਛ ਠੀਕ ਹੈ ਜੀ ਗਰਮੀ ਬਹੁਤ ਆ ਬਈ ਬੁਰਾ ਹਾਲ ਹੋਇਆ ਪਿਆ ਤਾਂ ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਇੱਥੇ ਠੀਕ ਹੈ ਜੀ ਅਤੇ ਦਿਵਾਲੀ ਤੱਕ ਆਪਾਂ ਇੱਥੇ ਹੀ ਹਾਂ ਤਾਂ ਓਕੇ ਜੀ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਹਾਂਜੀ ਤਾਂ ਬੁਰਾ ਹਾਲ ਹੋਇਆ ਪਿਆ ਜੀ ਇੱਕ ਤਾਂ ਗਰਮੀ ਬਹੁਤ ਆ ਅਤੇ ਉਹਦਾ ਕਰਕੇ ਇੱਕ ਸਾਡਾ ਅੱਡਾ ਮੈਂ ਇਹਨਾਂ ਦਾ ਸਿੱਧਾ ਸਾਹਮਣੇ ਸੂਰਜ ਦੇ ਅਤੇ ਧੁੱਪ ਬਹੁਤ ਪੈ ਰਹੀ ਹੈ ਅਤੇ ਤਾਂ ਕਰਕੇ ਗਰਮੀ ਹੈ ਅਤੇ ਗਰਮੀ ਨੂੰ ਮਾਰਨ ਵਾਸਤੇ ਫਿਰ ਤੁਹਾਨੂੰ ਪਤਾ ਚਾਹ ਪੀਂਦੇ ਹੁੰਦੇ ਆ ਪੰਜਾਬੀ ਤਾਂ ਆਪਾਂ ਗਰਮੀ ਨੂੰ ਮਾਰਨ ਵਾਸਤੇ ਚਾਹ ਪੀ ਰਹੇ ਹਾਂ ਜੀ ਗਰਮੀ ਨੂੰ ਗਰਮੀ ਮਾਰਦੀ ਹੈ ਕਹਿੰਦੇ ਹੁੰਦੇ ਆ ਅਤੇ ਰਾਤ ਨੂੰ ਠੰਡ ਲੱਗਦੀ ਹੈ ਮੌਸਮ ਇਹੋ ਜਿਹਾ ਹੋ ਗਿਆ ਵੀ ਦਿਨੇ ਤਾਂ ਲੱਗਦੀ ਹੈ ਗਰਮੀ ਅਤੇ ਰਾਤ ਨੂੰ ਲੱਗਦੀ ਹੈ ਠੰਡ ਅਤੇ ਬਾਕੀ ਕਸਟਮਰ ਵੀ ਠੀਕ ਆ ਰਹੇ ਕਾਫੀ ਆ ਰਹੇ ਹੈ ਅਤੇ ਮਾਲ ਪੱਤਾ ਨਿਕਲ ਰਿਹਾ ਜੀ ਅਤੇ ਹੁਣ ਚਾਹ ਪੀਣ ਦਾ ਟਾਈਮ ਹੋਇਆ ਜੋ ਤਾਂ ਆ ਜਾਂਦੇ ਆ ਕਸਟਮਰ ਉਹ ਤਾਂ ਨਵੇਂ ਆ ਜਾਂਦੇ ਇਕੱਠੇ ਹੀ ਅਤੇ ਜਦੋਂ ਵਿਹਲੇ ਹੋ ਗਏ ਉਦੋਂ ਕੁਝ ਵੀ ਨਹੀਂ ਹੁੰਦਾ ਹੁਣ ਪਰ ਵਿਹਲੇ ਹੋ ਕੇ ਚਾਹ 'ਚੋਂ ਪੀਣ ਬੈਠੇ ਸੀਗੇ ਜੀ ਅਤੇ ਤੁਸੀਂ ਵੀ ਆ ਸਕਦੇ ਇੱਥੇ ਰੌਣਕ ਮੇਲਾ ਲੱਗਿਆ ਹੋਇਆ ਤੁਹਾਨੂੰ ਦੁਬਾਰੇ ਫਿਰ ਦਿਖਾਉਣੀਆਂ ਬਾਹਰ ਦੀਆਂ ਤਸਵੀਰਾਂ ਹਾਂਜੀ ਦੇਖੋ ਜੀ ਪਟਾਕੇ ਮਿਲਣਗੇ ਤੁਹਾਨੂੰ ਇੱਥੇ ਅੱਜ ਠੀਕ ਹੈ ਜੀ ਉਹ ਕਿਹੜਾ ਆਪਣਾ ਮੋਟਰਸਾਈਕਲ ਹੈ ਚੋਰ ਇੱਥੇ ਆ ਜਾਓ ਇੱਥੇ ਸੰਡੇ ਸੇਲ ਵੀ ਲੱਗੀ ਹੋਈ ਆ ਠੀਕ ਹੈ ਤਾਂ ਅੱਧੇ ਤਾਂ ਪਟਾਕੇ ਲੈਣ ਆਉਂਦੇ ਆ ਅਤੇ ਅੱਧੇ ਇੱਥੇ ਸੰਡੇ ਸੇਲ ਵਾਲੇ ਵੀ ਆਉਂਦੇ ਆ ਠੀਕ ਹੈ ਜੀ ਅਜੇ ਸੰਡੇ ਸੇਲ 'ਤੇ ਆਉਣਾ ਤੁਸੀਂ ਤਾਂ ਵੀ ਆ ਸਕਦੇ ਇੱਥੇ ਤਿੰਨ ਕੋਣੀ ਕੋਲ ਬੈਠੇ ਜੀ ਠੀਕ ਹੈ ਜੀ ਬਈ ਸਾਡਾ ਤਾਂ ਧੂੰਆਂ ਨਿਕਲ ਗਿਆ ਗਰਮੀ ਬਹੁਤ ਆ ਹੋਰ ਯਾਰ ਮੈਂ ਬੁਰਾ ਹਾਲ ਹੋ ਗਿਆ ਕਾਹਦੇ ਪਟਾਕੇ ਭਰਾਵਾ ਸਾਡੇ ਤਾਂ ਆਪਦੇ ਪਟਾਕੇ ਵੱਜਣ ਵਾਲੇ ਹੋਏ ਪਏ ਆ ਆਹ ਦੇਖ ਲਓ ਪ੍ਰਦੀਪ ਦਾ ਮੂੰਹ ਦੇਖ ਲਓ ਕਿਵੇਂ ਹੈ ਪਿਆ ਕਿੱਧਰ ਬੈਠੇ ਆਹ ਦੇਖ ਲਓ ਕਰਦਾ ਇਹਦਾ ਮੂੰਹ ਕਿਵੇਂ ਹੋਇਆ ਪਿਆ ਅਤੇ ਬੁਰਾ ਹਾਲ ਆ ਬਈ ਇੱਕ ਤਾਂ ਗਰਮੀ ਬਹੁਤ ਆ ਇੱਕ ਤਾਂ ਗਰਮੀ ਬਹੁਤ ਆ ਬਈ ਅਤੇ ਹੁਣ ਖਾਣ ਲੱਗੇ ਰੋਟੀ ਭੁੱਖ ਬਹੁਤ ਲੱਗੀ ਵੀ ਸੀ ਤਾਂ ਨਵੱਜ ਗਿਆ ਅਤੇ ਹੁਣ ਰੋਟੀ ਖਾਂਦੇ ਜੀ ਤਾਂ ਠੀਕ ਹੈ ਜੀ ਫਿਰ ਤੁਹਾਨੂੰ ਮਿਲਦੇ ਅੱਗੇ ਵਲੋਗ ਸ਼ਾਮ ਨੂੰ ਠੀਕ ਹੈ ਜੀ ਅਤੇ ਸ਼ਾਮ ਨੂੰ ਬਠਿੰਡਾ ਬਹੁਤ ਘੈਂਟ ਹੋਊਗਾ ਜੀ ਅਤੇ ਤੁਹਾਨੂੰ ਦਿਖਾਵਾਂਗੇ ਜੀ ਠੀਕ ਹੈ ਜੀ ਤਾਂ ਹੁਣ ਅਸੀਂ ਆ ਦੇਖੀਏ ਰੋਟੀ ਖਾਣ ਕੇ ਬਈ ਜਿਹੜਾ ਪਿੱਛੇ ਬੰਬ ਪਿਆ ਨਾ ਬੜਾ ਤਕੜਾ ਫੜਦਾ ਬੜਾ ਤਕੜਾ ਫੜਦਾ ਅਤੇ ਬੰਦੇ ਦੇ ਕੱਪੜੇ ਹੀ ਪਾੜ ਦਿੰਦਾ ਅਤੇ ਹੁਣ ਅਸੀਂ ਬਈ ਰੋਟੀ ਖਾਣ ਲੱਗੇ ਹਾਂ ਠੀਕ ਹੈ ਜੀ ਤਾਂ ਮਿਲਦਿਆਂ ਤਾਂ ਰੋਟੀ ਖਾ ਕੇ ਜੀ ਧਰਮ ਨਾਲ ਸਾਨੂੰ ਲੱਗੇ ਧੂਫ ਨਿਕਲ ਗਈ ਅੱਜ ਤਾਂ ਬਹੁਤ ਦਿਨਾਂ ਬਾਅਦ ਇੰਨੀ ਗਰਮੀ ਕਿਉਂਕਿ ਨਰਮੇ ਤਾਂ ਚਲੋ ਹੋਰ ਕੰਮ ਸੀ ਇੱਥੇ ਭੈਣ ਡੱਬੇ ਡੁੱਬੇ ਵੀ ਚੱਕਣੇ ਪੈਂਦੇ ਆ ਪੈਕ ਕਰਕੇ ਮਾਲ ਭਾਰ ਭੂਰ ਵੀ ਚੱਕਣਾ ਪੈਂਦਾ ਠੀਕ ਹੈ ਜੀ ਤਾਂ ਅਸੀਂ ਰੋਟੀ ਖਾਣ ਲੱਗੇ ਹਾਂ ਜੀ ਡੱਬਾ ਕੀ ਕੁਛ ਹੈ ਲਓ ਜੀ ਛੋਲੇ ਪਨੀਰ ਦੀ ਸਬਜ਼ੀ ਆ ਜੀ ਅਤੇ ਸਾਡੇ ਲਈ ਪੂਰੀਆਂ ਲਿਆਂਦੀਆਂ ਜੀ ਉਹਨਾਂ ਨੇ ਘਰ ਬਣਾ ਕੇ ਲਿਆਏ ਸ਼ਾਇਦ ਹੈ ਨਾ ਮੇਬੀ ਤਾਂ ਹੁਣ ਅਸੀਂ ਖਾਣ ਲੱਗਦੇ ਹਾਂ ਭੁੱਖ ਲੱਗੀ ਵੀ ਹੈ ਜ਼ੋਰਾਂ 'ਤੇ ਠੀਕ ਹੈ ਜੀ ਤਾਂ ਓਕੇ ਜੀ ਪ੍ਰਦੀਪ ਪੂਰੀਆਂ ਦੇਖ ਕਿੰਨਾ ਹੈਗਾ ਅੱਜ ਇੰਨਾ ਖੜਾ ਸਾਡਾ ਕੀ ਬੰਦਾ ਬਈ ਯਾਰ ਮੈਂ ਇੰਨਾ ਯਾਰ ਜਮੀਂ ਯਾਰ ਤੱਕ ਚਾਰ ਪੰਜ ਛੇ ਸੱਤ ਅੱਠ ਬਈ ਇੰਨੀਆਂ ਪੂਰੀਆਂ ਤਾਂ ਅਸੀਂ ਇਕੱਲੇ ਇਕੱਲੇ ਖਾ ਜਾਂਦੇ ਹਾਂ ਇਹਨਾਂ ਛੇ ਸੱਤ ਫੜਾ ਦੀਆਂ ਹੈ ਨਾ ਚਲੋ ਦੇਖਦੇ ਹਾਂ ਸ਼ਾਮ ਨੂੰ ਕੁਛ ਹੋਰ ਮੰਗਾਵਾਂਗੇ ਠੀਕ ਹੈ ਜੀ ਕਹਿੰਦੇ ਕੌਣ ਆ ਗਿਆ ਬਈ ਫੁੱਲਿਆਂ ਵਾਲਾ ਆ ਗਿਆ ਲਓ ਜੀ ਫੁੱਲਿਆਂ ਵਾਲਾ ਆ ਗਿਆ ਕਹਿੰਦਾ ਦਸ ਰੁਪਏ ਦੇ ਕਰਾਰੇ ਫੁੱਲੇ ਜੇ ਕਹਿਣ ਲੈਣੇ ਆ ਤਾਂ ਆ ਜਾਓ ਬਈ ਹਾਂ
ਹਾਂਜੀ ਤਾਂ ਸ਼ਾਮ ਦੇ 7:15 ਹੋ ਗਏ ਨੇ ਜੀ। ਹਾਂਜੀ ਤਾਂ ਸ਼ਾਮ ਦੇ 7:30 ਦਾ ਟਾਈਮ ਹੋ ਗਿਆ ਜੀ। ਤਾਂ ਹਲੇ ਵੀ ਫੁੱਲ ਰੌਣਕਾਂ ਲੱਗੀਆਂ ਹੋਈਆਂ ਜੀ। ਕਿ ਪੈਦਾ ਸੌਣ ਲੱਗੇ, ਬੁਰਾ ਹਾਲ ਹੋ ਗਿਆ ਸਾਰੇ ਦਿਨ 'ਚ। ਅਤੇ ਹਲੇ 9 ਵੱਜਣਗੇ ਸਾਨੂੰ ਘਰ ਜਾਂਦਿਆਂ ਨੂੰ, ਠੀਕ ਹੈ ਜੀ। ਅਤੇ ਕੱਲ੍ਹ ਨੂੰ ਹੋ ਸਕਦਾ ਅਸੀਂ ਟਾਈਮ ਨਾਲ ਫ੍ਰੀ ਹੋ ਜਾਈਏ। ਅਤੇ ਬਾਕੀ ਤੁਹਾਨੂੰ ਜਾਣ ਲੱਗੇ ਮਿਲਦੇ ਹਾਂ ਜੀ। ਤਾਂ ਹੁਣ ਥੋੜ੍ਹਾ ਜਿਹਾ ਬਿਜ਼ੀ ਵੀ ਹਾਂ, ਠੀਕ ਹੈ ਜੀ। ਤਾਂ ਹੁਣ ਥੋੜ੍ਹੇ ਜਿਹੇ ਬਹੁਤ ਜ਼ਿਆਦਾ ਬਿਜ਼ੀ ਹਾਂ। ਤਾਂ ਚਲੋ ਠੀਕ ਹੈ ਗਾਇਸ, ਓਕੇ ਜੀ, ਮਿਲਦੇ ਹਾਂ ਬਾਅਦ 'ਚ। ਹਾਂਜੀ ਤਾਂ ਆਪਣੀ ਛੁੱਟੀ ਹੋ ਗਈ ਆ ਉਸ ਦੁਕਾਨ ਤੋਂ ਜੀ। ਅਤੇ ਹੁਣ ਅਸੀਂ ਚੱਲਦੇ ਹਾਂ ਘਰ ਨੂੰ ਜੀ। ਅਤੇ ਥੱਕ ਗਏ ਬਈ ਬਹੁਤ ਜ਼ਿਆਦਾ। ਤਾਂ ਇੱਥੋਂ ਬਾਈਆਂ ਤੋਂ ਐਗ ਰੋਲ ਬਣਵਾ ਰਹੇ ਸੀ, ਨੀਅਰ ਮਿੱਤਲ ਮੋਲ, ਠੀਕ ਹੈ ਜੀ। ਤਾਂ ਰੌਣਕਾਂ ਹਲੇ ਵੀ ਲੱਗੀਆਂ ਹੋਈਆਂ ਬਾਜ਼ਾਰ 'ਚ, ਠੀਕ ਹੈ ਜੀ। ਅਤੇ ਫਿਰ ਚੱਲਦੇ ਹਾਂ ਸਿੱਧਾ ਘਰ ਨੂੰ ਜੀ। ਪ੍ਰਦੀਪ ਕਿਵੇਂ ਸੈੱਟ ਆ? ਹੈਂ ਸਿਰਾ ਹਲੇ ਸਿਰਾ ਥੱਕਿਆ ਤਾਂ ਨਹੀਂ? ਚਲੋ ਠੀਕ ਹੈ। ਹਾਂਜੀ ਤਾਂ ਚੱਲਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਬਠਿੰਡੇ ਦੀਆਂ ਰੌਣਕਾਂ। ਦੇਖੋ ਜੀ ਇੱਧਰ ਰੌਣਕ ਮੇਲਾ ਹਲੇ ਵੀ ਫੁੱਲ ਆ। ਅਤੇ ਆਹ ਦੇਖੋ ਜੀ ਸੇਲ ਲੱਗੀ ਆ ਕਾਰਾਂ ਦੀ, 24 ਘੰਟੇ ਲੱਗੀ ਰਹਿੰਦੀ ਆ। ਜਦੋਂ ਵੀ ਮਰਜ਼ੀ ਸੰਪਰਕ ਕਰ ਸਕਦੇ ਹੋ, ਕਾਰ ਲੈਣੀ ਹੋਵੇ ਕਿਸੇ ਨੇ। ਆਹ ਕਿਹੜੀ ਬੱਸ ਆ। ਅਤੇ ਹਾਂਜੀ ਆਪਾਂ ਆ ਗਏ ਹਾਂ ਜੀ ਬੀਬੀ ਵਾਲਾ ਚੌਂਕ 'ਚ, ਠੀਕ ਹੈ ਜੀ। ਬੀਬੀ ਵਾਲਾ ਚੌਂਕ ਦੀਆਂ ਰੌਣਕਾਂ ਦਿਖਾਉਂਦੇ ਹਾਂ ਤੁਹਾਨੂੰ। ਤਾਂ ਨਗਰ ਬਠਿੰਡਾ ਇੱਥੇ ਹੀ ਪੜਾਕਿਆਂ ਦੀ ਸੇਲ ਲੱਗੀ ਹੋਈ ਆ ਜੀ। ਅਤੇ ਆਪਣੇ ਵੀ ਲੱਗੀ, ਆਹ ਦੇਖੋ ਜੀ ਇੱਧਰ ਵੀ ਰੌਣਕਾਂ। ਇਹਨਾਂ ਤੋਂ ਬਈ ਲੈ ਲਿਆ ਕਰੋ ਯਾਰ, ਆਹ ਵਿਚਾਰਿਆਂ ਦਾ ਜਹਾਜ਼ ਜੂਜੇ ਲੈ ਲਿਆ ਕਰੋ, ਹੈ ਨਾ। ਤਾਂ ਇਹਨਾਂ ਦਾ ਇਹ ਵੀ ਵਿਚਾਰੇ ਘਰ ਦਾ ਗੁਜ਼ਾਰਾ ਕਰਨ ਵਾਸਤੇ ਹੀ ਬਣਾਉਂਦੇ ਆ, ਇਹ ਵੇਚਦੇ ਆ ਜੀ ਐਟਮਾਂ। ਤਾਂ ਲੈ ਲਿਆ ਕਰੋ ਯਾਰ, ਹੋਰ ਵੀ ਲਾਈ ਇਹਨਾਂ ਪੈਸੇ ਇੰਨੇ ਇੰਨੇ, ਹੈ ਨਾ ਜੀ। ਅਤੇ ਆ ਗਿਆ ਜੀ ਚਿਕਨ ਬਾਜ਼ਾਰ, ਮੱਛੀ ਬਾਜ਼ਾਰ। ਅਤੇ ਫਿਲਹਾਲ ਤਾਂ ਬੰਦ ਪਿਆ, ਅਤੇ ਮੁਸ਼ਕ ਫਿਰ ਵੀ ਆਈ ਜਾਂਦਾ ਮੱਛੀਆਂ ਦਾ। ਮੇਰੇ ਸਾਲ ਦੇ ਸੜਿਆ ਨਹੀਂ ਚੜ੍ਹਾਉਂਦੇ ਉੱਥੇ ਤਾਂ ਮੱਛੀਆਂ ਆਈਆਂ ਦੀ। ਤਾਂ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਜੀ ਬਠਿੰਡੇ ਦਾ ਫੇਮਸ ਚੌਂਕ, ਭਾਈ ਘਨੱਈਆ ਜੀ ਚੌਂਕ ਅਤੇ ਜਹਾਜ਼ ਵਾਲਾ ਚੌਂਕ, ਅਤੇ ਬਠਿੰਡੇ ਦੇ ਫੇਮਸ ਥਰਮਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਲੌਗ ਨਾਲ ਬਣੇ ਰਹੋ ਅਤੇ ਚਿਲ ਫਨ ਫੁੱਲ ਹੋਊਗਾ। ਅਤੇ ਹਾਂਜੀ ਆਪਾਂ ਚੜ੍ਹ ਗਏ ਜੀ ਨਹਿਰ 'ਤੇ ਆ ਗਏ ਹਾਂ। ਅਤੇ ਹੁਣ ਤੁਹਾਨੂੰ ਦਿਖਾਵਾਂਗੇ ਬਠਿੰਡੇ ਦੇ ਥਰਮਲ, ਬਲੌਗ ਨਾਲ ਬਣੇ ਰਹੋ। ਅਤੇ ਨਾਲੇ ਦਿਖਾਵਾਂਗੇ ਭਾਈ ਘਨੱਈਆ ਜੀ ਚੌਂਕ, ਅਤੇ ਨਾਲੇ ਦਿਖਾਵਾਂਗੇ ਜਹਾਜ਼ ਵਾਲਾ ਚੌਂਕ, ਠੀਕ ਹੈ ਜੀ। ਉਹ ਦੇਖੋ ਜੀ ਚੌਂਕੀ ਦਾ ਰਵਾ ਪਾਗੜਾ। ਅਤੇ ਹਾਂਜੀ ਆ ਗਿਆ ਜੀ ਆਪਣਾ ਜਹਾਜ਼ ਵਾਲਾ ਚੌਂਕ। ਉਹ ਦੇਖੋ ਜੀ ਜਹਾਜ਼ ਦੀਦਾ ਜੀ ਸਾਰਿਆਂ ਨੂੰ, ਜਹਾਜ਼ ਦੀਦਾ ਜੀ ਸਾਰਿਆਂ ਨੂੰ। ਦੇਖੋ ਸੱਚੀ ਵਿੱਚ ਦਾ ਜਹਾਜ਼ ਆ ਬਾਈ, ਇਹੋ ਹੀ ਨਹੀਂ ਹੈਗਾ। ਅਤੇ ਉਹ ਭਾਈ ਘਨੱਈਆ ਜੀ ਚੌਂਕ ਦੇਖੋ ਜੀ। ਅਤੇ ਬਾਕੀ ਕਿਸੇ ਦਿਨ ਜਿਹੜੇ ਦਿਖਾਵਾਂਗੇ। ਥਰਮਲ ਵਾਲੇ ਪੁੱਲ 'ਤੇ ਚੜ੍ਹ ਗਏ ਹਾਂ, ਲੇਕ ਆ ਗਈ ਹੈ ਜੀ ਇੱਧਰ, ਝੀਲਾਂ, ਠੀਕ ਹੈ ਜੀ ਬਠਿੰਡੇ ਦੀ ਸ਼ਾਨ ਝੀਲਾਂ। ਉੱਧਰ ਵੀ ਝੀਲਾਂ, ਚਾਰ ਚੁਫੇਰੇ ਝੀਲਾਂ ਝੀਲਾਂ। ਮੈਂ ਕਿਹੜੀ ਝੀਲ ਵਿੱਚ ਨਹਾਵਾਂ ਸੱਚੀ ਉਹ ਦੱਸ ਦਿਓ ਜੀ। ਆ ਗਈ ਥਰਮਲ ਪਲਾਂਟ, ਬਠਿੰਡੇ ਦੀ ਸ਼ਾਨ। ਜਦੋਂ ਚੱਲਦੇ ਹੁੰਦੇ ਸੀ ਉਦੋਂ ਤਾਂ ਇੱਥੇ ਬਹੁਤ ਚਾਨਣ ਹੁੰਦਾ ਸੀ, ਅਤੇ ਹੁਣ ਇਹ ਹੋ ਗਏ ਜੀ ਬੰਦ। ਇੱਥੇ ਹਨੇਰ ਕੋ ਪਛਾਇਆ ਹੋਇਆ ਹੈ। ਆਹ ਦੇਖੋ ਜੀ ਥਰਮਲ, ਮੇਰਾ ਥਰਮਲ ਵਿੱਚ ਹੀ ਬਣਾ ਦੇ। ਦੇਖੋ ਜੀ ਚਾਨਣ ਘਾਟਾ, ਥਰਮਲ ਬਹੁਤ ਉੱਚੇ ਆ। ਬਾਏ ਬਾਏ, ਗੁੱਡ ਨਾਈਟ, ਲਵ ਯੂ ਆਲ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।